ਤੇ ਅੱਗੇ ਪੱਠੇ ਪੱਠੇ ਕੁਤਰ ਗਏ ਸੀਗੇ, ਬਾਕੀ ਬੱਚੇ ਨੂੰ ਤੇ ਗਾਂ ਨੂੰ ਠਾਲਦਾ ਮੈਂ ਗਿਆ ਵਾਹਿਗੁਰੂ ਕਰ ਲੈਣ, ਪਿਸ਼ਾਬ ਕਰ ਲੈਣ, ਤੇ ਬਾਅਦ 'ਚੋਂ ਫਿਰ ਇਹਨਾਂ ਨੂੰ ਉਰੇ ਇੱਧਰ ਕਰ ਦੇ ਇਹਨਾਂ ਦੇ ਕਿੱਲਿਆਂ ਦੇ ਪੱਠੇ ਪੁੱਠੇ ਪਾਉਂਦਾ ਵਾ, ਤੇ ਅਲੀ ਵੀ ਗਿਆ ਮੱਝਾਂ ਲੈਣ, ਤੇ ਬਾਕੀ ਹੁਣ ਮੈਂ ਉਹ ਬੱਚੇ ਅੱਗੇ ਨਾ ਪਾਈਆਂ ਵਾ ਦੂਜੇ ਕੀ ਕਹਿੰਦੇ ਗਾਜਰਾਂ ਦਾ ਨਾ ਜਿਹੜੇ ਥੱਲੋਂ ਬਾਜਣ ਥੋੜ੍ਹੀਆਂ ਥੋੜ੍ਹੀਆਂ ਉਹ ਲੈ ਕੇ ਆਇਆ ਸੀ ਮੈਂ ਟੋਕਰੀਆਂ ਦੇ ਵਿੱਚ, ਤੇ ਪਾ ਦਿੱਤੇ ਉਹ ਖਾਣ ਦਿਆ ਵਾ, ਤੇ ਬਾਅਦ 'ਚ ਹੁਣ ਪੱਠੇ ਪੱਠੇ ਪਾਉਂਦਾ ਵਾ ਤੇ ਅਲੀ ਵੀ ਮੱਝਾਂ ਲਿਆ ਵੇ, ਬਾਕੀ ਬੱਦਲ ਵਾ ਵੀ ਹੋਇਆ ਵਾ ਅਤੇ ਹਵਾ ਵੀ ਬੜੀ ਤੇਜ਼ ਚੱਲਣ ਦੀ ਹੈ, ਬਾਕੀ ਹੁਣ ਅਲੀ ਬਈ ਆ ਜਾਵੇ ਅਤੇ ਫਿਰ ਚੱਲਦੇ ਹਾਂ ਘਰ, ਪੱਠੇ ਪਾਉਂਦੇ ਪਾਉਂਦੇ ਮੀਂਹ ਆ ਗਿਆ ਵਾ ਅਤੇ ਗਾਂ ਨੂੰ ਇੱਧਰ ਕਰਨ ਨਹੀਂ ਦਿਆ ਸੀ, ਛੱਡੀ ਆ ਉੱਥੋਂ ਅੱਜ ਮੀਂਹ ਸ਼ੁਰੂ ਹੋ ਗਿਆ ਵਾ, ਅਤੇ ਬਾਕੀ ਹੁਣ ਮਾੜਾ ਜਿਹਾ ਹੱਟ ਲਵੇ ਫਿਰ ਪਾਉਂਦਾ ਪੱਠੇ, ਅਤੇ ਅਲੀ ਬਈ ਤੇ ਅੱਜ ਲੱਗਦਾ ਭਿੱਜੂਗਾ, ਉਹਦੇ ਉੱਤੇ ਕੁਛ ਲੈ ਕੇ ਵੀ ਨਹੀਂ ਗਿਆ, ਇੱਦੀ ਚਲੇ ਗਿਆ ਵਾ ਥੋੜ੍ਹੀ ਧੁੱਪ ਨਿਕਲੀ ਸੀ, ਇੱਕ ਵਾਰੀ ਬੱਦਲ ਹੋ ਗਿਆ ਵਾ ਇੱਧਰੋਂ ਆਇਆ ਬੱਦਲ ਇੱਧਰ ਸਾਈਡ ਤੋਂ ਇੱਕ ਵਾਰੀ, ਤਾਂ ਕਿ ਹਟ ਜਾਵੇ ਫਿਰ ਪੱਠੇ ਪਾਉਂਦਾ, ਦੋਵਾਂ ਨੂੰ ਰਹਿ ਗਏ ਦੋ ਹੀ ਰਹਿ ਗਏ, ਬਾਕੀ ਇਹਨਾਂ ਨੂੰ ਸਾਰੇ ਪਾਤੇ ਇੱਧਰ ਹੀ ਪੈ ਗਏ, ਬਾਕੀ ਬਾਰਿਸ਼ ਹੋਣ ਦੀ ਹੈ ਹੁਣ ਦੇਖਦੇ ਕੀ ਬਣਦਾ, ਤਰਪਾਲਾਂ ਤਰਪੂਲਾਂ ਸਾਰੀਆਂ ਭੇਜ ਦੇਣੀਆਂ ਵਾ, ਇਹ ਕਾਂ ਨਿੱਕੇ ਰਹਿ ਗਏ ਅਤੇ ਉਹ ਬੱਚੇ ਅੱਗੇ ਰਹਿ ਗਏ ਪਾਉਣ ਵਾਲੇ ਇੱਧਰ ਦੇ ਪੈ ਗਏ, ਬਾਕੀ ਅਲੀ ਬਾਈ ਕਹਿੰਦਾ ਸ਼ਾਇਦ ਤੋੜੀ ਥੋੜ੍ਹੀ ਪਾਈ ਪੱਠਿਆ ਜਵਾਬ ਹੀ ਲਿਆਂਦੇ ਆ ਜਿਹਨੇ ਉਹ ਖਾਧ ਨਹੀਂ ਜਾਣੇ, ਅਤੇ ਮੈਂ ਤੋੜੀ ਫਿਰ ਇੱਥੇ ਟੱਕ ਧਾਰਤਾ ਤੋੜੀ ਨੂੰ, ਬਾਕੀ ਹੁਣ ਛਿੱਟਾਂ ਹਟਦੀਆਂ ਵਾ ਫਿਰ ਪਾਉਂਦਾ ਵਾ ਪੱਠੇ, ਅਤੇ ਬਾਕੀ ਮੋਬਾਇਲ ਵੀ ਭਿੱਜੀ ਜਾਂਦਾ ਨਾਲ ਹੀ, ਮੈਂ ਤਾਂ ਬਚਾਉਂਦਿਆਂ ਹਜੇ ਮੈਂ ਕਿਹਾ ਨਵਾਂ ਨਵਾਂ ਵਾ ਨਾ ਹੀ ਲਿਬੜੇ ਅਤੇ ਨਾ ਹੀ ਇਹ ਪੀਲਾ ਗੁੱਲਾ ਹੋਵੇ, ਬਾਕੀ ਹੁਣ ਛਿੱਟਾਂ ਹਟਦੀਆਂ ਫਿਰ ਪੱਠੇ ਪਾਉਂਦੇ, ਪੱਠੇ ਪੁੱਠੇ ਪਾ ਤੇ ਅੱਛਾ ਕਰਤਾ ਇੱਧਰ, ਬਾਕੀ ਛਿੱਟਾਂ ਤਾਂ ਹਟ ਗਈਆਂ ਵਾ ਅਤੇ ਬੱਦਲ ਵਾਹਵਾ ਹੀ ਗਹਿਰਾ ਹੋਇਆ ਪਿਆ ਉੱਥੇ, ਇੱਥੇ ਕਰਕੇ ਹੀ ਆ ਅੱਗੇ ਪਿੱਛੇ ਤਾਂ ਹੈ ਨਹੀਂ ਗਾ, ਬਾਕੀ ਉੱਥੋਂ ਹੁਣ ਧੁੱਪ ਵੀ ਨਿਕਲਿਆ ਸੀ ਨਾਲ ਹੀ, ਅਤੇ ਹੁਣ ਦੇਖਦਾ ਲੀ ਵੀ ਕਿੰਨੀ ਦੇਰ ਤੱਕ ਆਉਂਦਾ ਵਾ, ਫਿਰ ਮੱਝਾਂ ਮੱਝਾਂ ਬੰਨ ਕੇ ਚੱਲਦੇ ਹਾਂ ਘਰ ਨੂੰ, ਧੁੱਪ ਨਿਕਲਿਆ ਜੀ ਆਹ ਹੁਣ ਨਿਕਲੀ ਇੱਕ ਵਾਰੀ, ਅੱਗੇ ਵੀ ਇੱਦੀ ਨਿਕਲੀ ਸੀ ਜੋ ਮੈਂ ਘਰੋਂ ਨਿਕਲਿਆ ਵਾ, ਆਉਂਦੇ ਆਉਂਦੇ ਫਿਰ ਅੱਜ ਬੱਦਲ ਹੋ ਗਿਆ, ਬਾਕੀ ਹੁਣ ਅਲੀ ਬਾਈ ਆਉਂਦਾ ਵਾ ਅਤੇ ਫਿਰ ਚੱਲਦੇ ਹਾਂ ਘਰ ਨੂੰ, ਸ਼ਾਮੀ ਅੱਗੇ ਵਲੋਗ ਫਿਰ ਬਣਾਇਆ ਹੀ ਨਹੀਂ ਮੈਂ, ਅਤੇ ਉਹ ਬਾਅਦ 'ਚ ਫਿਰ ਜਿਹੜੀ ਆਪਾਂ ਖੋਰੀ ਪਾਈ ਸੀ ਨਾ ਬੰਦੇ ਨੇ ਉਹ ਫਿਰ ਖੋਰੀ ਲਾਉਣ ਚੱਲ ਗਿਆ ਉਹਨਾਂ, ਅਤੇ ਉਹ ਤੋਂ ਬਾਅਦ ਫਿਰ ਮੈਂ ਵਲੋਗ ਵੀ ਬਣਾਏ ਨੇ ਵੈਲ ਚਾਰੇ ਤੋਂ ਲਾ ਕੇ, ਅਤੇ ਰੇਡ ਲੈ ਕੇ ਆਇਆ ਸੀ ਰੇਡੀ 'ਚ ਦੋ ਫੇਰੇ ਲਾਏ ਆ, 10 ਭਰੀਆਂ ਸੀ, 5 ਪਹਿਲਾਂ ਭਰੀਆਂ ਸੀ 5 ਬਾਅਦ 'ਚੋਂ ਪਾਈਆਂ, ਅਤੇ ਫਿਰ ਲੱਦ ਲੁੱਦ ਕੇ ਲਿਆ ਕੇ ਨਾ ਇਹਦੇ ਨਾਲ ਹੀ ਸੁੱਟੀ ਗਈ ਉਹਨੇ ਹਵੇਲੀ ਆਪਣੀ 'ਚ ਸੁੱਟਤੀ ਆ, ਅਤੇ ਬਾਕੀ ਹੁਣ ਆਪੂ ਪਾਣੀ ਡਾਲਾਂ ਦੇ ਆ, ਅਤੇ ਮੈਂ ਪੱਠੇ ਪੁੱਠੇ ਪਾ ਕੇ ਚੱਲਦਾ ਘਰ ਨੂੰ, ਅਤੇ ਬਾਕੀ ਉਹ ਪਾਣੀ ਡਾਲਣ ਫਿਰ ਆਪਾਂ ਮੱਝਾਂ ਅੰਦਰ ਪਾਉਂਦੇ ਆ, ਬਾਕੀ ਸ਼ਾਮੀ ਮੱਝਾਂ ਮੱਝਾਂ ਬਣਾ ਚੱਲ ਗਿਆ ਸੀਗਾ, ਅਤੇ ਹੁਣ ਆ ਗਿਆ ਸਵੇਰੇ ਹਵੇਲੀ, ਬਾਕੀ ਗੋਹਾ ਗੋਹਾ ਤਾਂ ਲਿਬੀ ਅੱਗੇ ਲੱਗਦਾ ਗਿਆ ਸਵੇਰੇ, ਅਤੇ ਮੈਂ ਹੁਣੇ ਆਇਆ ਵਾਂ ਰੋਟੀ ਰੋਟੀ ਖਾ ਕੇ, ਅਤੇ ਬਾਕੀ ਅੱਬੂ ਪਾਣੀ ਡਾ ਗਏ ਮੱਝਾਂ ਨੂੰ, ਅਤੇ ਅੱਬੂ ਕਹਿੰਦੇ ਸੀ ਤੁਸੀਂ ਆ ਨਾ ਮਿਰਚਾਂ ਦੇ ਲਿਆਇਓ, ਅਤੇ ਮਿਰਚਾਂ ਪਾ ਕੇ ਰੱਖੀਆਂ ਹੁਣ ਅਲੀ ਬਾਈ ਆਉਂਦਾ ਫਿਰ ਦਿੰਦੇ, ਬਾਕੀ ਹੁਣ ਤਾਂ ਸਰਦੀ ਹੋ ਗਈ ਹੈ ਨਾ, ਅਤੇ ਆਹ ਹਰਾ ਪਾਈਦਾ ਫਿਰ ਪਾਣੀ ਘੱਟ ਪੀਂਦੇ ਆ, ਬਾਇਆ ਹੀ ਹੋ ਜਾਂਦੀ ਹੈ ਇਸ ਕਰਕੇ ਫਿਰ ਮਿਰਚਾਂ ਦੇਈਦੀਆਂ, ਹੁਣ ਅਲੀ ਬਾਈ ਆਉਂਦਾ ਫਿਰ ਮਿਰਚਾਂ ਮੁਰਚਾਂ ਦਿੰਦੇ ਆ, ਅਤੇ ਮੈਂ ਹੁਣ ਤੱਕ ਜਿਹੜਾ ਗੋਹਾ ਕੀਤਾ ਇਹਨਾਂ ਨੇ ਮੈਂ ਚੱਕ ਲਵਾਂ, ਅਤੇ ਗੋਹਾ ਗੋਹਾ ਚੱਕ ਕੇ ਫਿਰ ਆਹ ਤੂੜੀ ਮਛਾਪਣ ਦੀ, ਅੱਜ ਤੂੜੀ ਦਾ ਅੱਜ ਸਰ ਜਾਣਾ ਵਾ, ਇੱਧਰ ਵੀ ਪਈ ਆ ਅਤੇ ਆਹ ਵੀ ਪਈ ਭਰੀ ਪੂਰੀ ਆਪਣੀ, ਅਤੇ ਬਾਕੀ ਪੱਠੇ ਵੀ ਵਾਹ ਵੀ ਪਏ ਆ, ਪੱਠੇ ਵੀ ਸ਼ਾਇਦ ਥੋੜ੍ਹੇ ਲਿਆਈਏ, ਕੱਲ੍ਹ ਵੀ ਪਏ ਸੀਗੇ ਫਿਰ ਵੀ ਨਾ ਪੱਠੇ ਪੂਰੇ ਲਿਆਈਦੇ ਆ, ਬਾਕੀ ਅਲੀ ਬਾਈ ਕਹਿੰਦਾ ਤੋੜੀ ਥੋੜ੍ਹੀ ਪਾਇਆ ਕਰ, ਕੱਲ੍ਹ ਅਲੀ ਬਾਈ ਨੇ ਪੱਠੇ ਪਾਏ ਮੈਂ ਤਾਂ ਪਾਏ ਨਹੀਂ, ਮੱਝਾਂ ਮੁੱਝਾਂ ਜਿਹੜੀ ਲਿਆਉਣੀ ਸੀ ਉਦੋਂ ਹੀ ਪਾਏ ਸੀਗੇ, ਉਸ ਤੋਂ ਬਾਅਦ ਫਿਰ ਉਹ ਬੰਦਾ ਆ ਗਿਆ ਕਹਿੰਦਾ ਰੇਹੜੀ ਤੁਸੀਂ ਆਪਣੀ ਦੇ ਦਿਉ, ਉਹ ਫਿਰ ਵੱਛਾ ਉਹ ਰੇਹੜੀ ਲੈ ਗਿਆ ਉਹ, ਫਿਰ ਉਹ ਕੋਲ ਵੱਛਾ ਨਹੀਂ ਕਾਬੂ ਆਇਆ ਉੱਥੇ ਜਾ ਕੇ, ਵੱਛਾ ਉਹਨੂੰ ਢਾਈ ਫਿਰਾਈ ਗਿਆ, ਫਿਰ ਉਹਨੇ ਮੁੰਡਾ ਭੇਜਿਆ ਵੀ ਜਾ ਉਹ ਉਹਨੂੰ ਸੱਦ ਕੇ ਲੈ ਗਿਆ, ਉਹ ਮੁੰਡਾ ਪਤਾ ਨਹੀਂ ਕਿੱਧਰ ਦੀ ਗਿਆ, ਮੈਂ ਤਾਂ ਵੈਸੇ ਹੀ ਮਗਰ ਚੱਲ ਗਿਆ ਉਹਦੇ, ਮੈਂ ਕਿਹਾ ਜਾ ਕੇ ਦੇਖ ਲਵਾਂ ਕਿਤੇ ਵੱਛਾ ਨਾ ਭੱਜ ਗਿਆ ਹੋਵੇ, ਉਹ ਵੀ ਮੈਂ ਉੱਥੇ ਗਿਆ ਤਾਂ ਵੱਛਾ ਭੱਜਿਆ, ਫਿਰ ਮੈਂ ਜਾ ਕੇ ਫੜਿਆ ਇਹਨੂੰ, ਫਿਰ ਉਹਨੇ ਨਾਲ ਦੋ ਤਿੰਨ ਜਾਣੇ ਹੋਰ ਸੀਗੇ ਨਾਲ, ਫਿਰ ਉਹਨਾਂ ਕੋਲ ਨਹੀਂ ਫੜਿਆ ਗਿਆ ਵੱਛਾ, ਫਿਰ ਉਹਨਾਂ ਨੇ ਲੱਦਿਆ ਵਾ ਅਤੇ ਫਿਰ ਮੈਂ ਲੈ ਕੇ ਆਇਆ, ਦੋ ਫੇਰੇ ਕੀਤੇ ਸੀਗੇ, ਅਤੇ ਬਾਕੀ ਹੁਣ ਅਲੀ ਬਈ ਆਉਂਦਾ ਵਾ ਫਿਰ ਨਾ ਦਿੰਦੇ ਮਿਰਚਾਂ ਮੁਰਚਾਂ ਇਹਨਾਂ ਨੂੰ, ਅਤੇ ਬਾਕੀ ਨਿੱਕਿਆਂ ਵਾਸਤੇ ਮਸਾਲਾ ਲੈਦਾ ਬਣਾਇਆ ਵਾ ਉਹ ਵੀ ਘਰ ਪਿਆ ਅਲੀ ਬਈ ਲੈ ਕੇ ਆਊਗਾ, ਅਤੇ ਬਾਕੀ ਗਾਈਆਂ ਵੀ ਦੇਖਣ ਦੀ ਐਨ ਹੋ ਕੇ ਨਾ ਗੱਲਾਂ ਕਰੀ ਜਾਂਦਾ ਅੰਦਰ, ਅਤੇ ਬਾਕੀ ਹੁਣ ਮੈਂ ਗੋਹਾ ਗੋਹਾ ਲਾ ਦੂੰਗਾ, ਗੋਹਾ ਗੋਹਾ ਲਾ ਦਿੱਤਾ ਵਾ ਜਿਹੜੇ ਦੋ ਚਾਰ ਉਸ ਪੇ ਸੀ ਉਹ ਲਾ ਦਿੱਤੇ, ਅਤੇ ਪਿੱਛੇ ਫੱਟਾ ਵੀ ਲਾਤਾ ਵਾ, ਪੱਲੀਆਂ ਪੁੱਲੀਆਂ ਬੰਨ ਲਈਆਂ ਵਾ, ਅਤੇ ਦਾਤ ਇੱਧਰ ਰੱਖਤਾ, ਅੱਜ ਰੇਤੀ ਨਹੀਂ ਮਾਰਨੀ ਕਿਉਂ ਕੱਲ੍ਹ ਮਾਰੀ ਸੀ, ਅਤੇ ਜਿਹੜੀ ਆਪਣੀ ਰੇਤੀ ਆ ਨਾ ਉਹ ਦਾਤਾਂ ਨੂੰ ਬਹੁਤ ਤਿੱਖਾ ਕਰ ਦਿੰਦੀ, ਇੱਕ ਹਿਸਾਬ ਬਹੁਤ ਦਿੰਦੀ ਆ, ਇੰਨਾ ਤਿੱਖਾ ਫਿਰਦੀ ਆ ਇਹ ਨੱਪ ਕੇ, ਮਤਲਬ ਵੀ ਨਾ ਚਿੱਟਾ ਚਿੱਟਾ ਚੂਰਾ ਜਿਹਾ ਨਿਕਲਣਾ ਪੈਂਦਾ ਵਿੱਚੋਂ,
ਤੇ ਇਸ ਕਰਕੇ ਨਾ ਫਿਰ ਅੱਜ ਇੱਕ ਦਿਨ ਛੱਡ ਕੇ ਇੱਕ ਦਿਨ ਮਾਰ ਦਈਏ ਅਤੇ ਬਾਕੀ ਹੁਣ ਅਲੀ ਬਾਈ ਆਏ ਵੇ ਫਿਰ ਦਿੰਦੇ ਇਹਨਾਂ ਨੂੰ ਮਸਾਲਾ ਜੇ ਬਾਕੀ ਮਸਾਲਾ ਮਸੂਲਾ ਦੇ ਲਿਆਂਦਾ ਵਾ ਅਤੇ ਹੁਣ ਲੈ ਕੇ ਜਾਂਦੇ ਮੈਂ ਰੱਬੇ ਨੂੰ ਇਹਨਾਂ ਨੂੰ ਬਾਕੀ ਅਲੀ ਬਾਈ ਰੇਡੀ ਬਾਅਦ 'ਚ ਲੈ ਕੇ ਆਊਗਾ ਅਤੇ ਬਾਕੀ ਆਪਣਾ ਸਕੂਲ ਆ ਗਿਆ ਅੱਗੇ ਕੋਲ ਕੋਲ ਆਪਾਂ ਇੱਧਰ ਨੂੰ ਮੁੜ ਜਾਣਾ ਅਤੇ ਬਾਕੀ ਪਿੱਛੇ ਬੱਚਾ ਫੜਿਆ ਜੇ ਅੱਗੇ ਕਰੋ ਤਾਂ ਭੱਜ ਪੈਂਦਾ ਉਹਨੇ ਉਹ ਆਈ ਅਤੇ ਬੰਦਾ ਵੀ ਨਾਲ ਹੀ ਲੈ ਜਾਂਦਾ ਖਿੱਚ ਕੇ ਨੱਥ ਨੂੰ ਨਹੀਂ ਮੰਨਦਾ ਹੈਗਾ ਅਤੇ ਰੱਸਾ ਹੀ ਕੱਟਿਆ ਬੜਾ ਢਿੱਲਾ ਬੰਨਿਆ ਬਾਕੀ ਹੁਣ ਅੱਗੇ ਜਾ ਕੇ ਬੰਨਦਾ ਮੱਝਾਂ ਬੰਨ ਦਿੱਤੀਆਂ ਅਤੇ ਗੋਹਾ ਵੀ ਲਾਤਾ ਵਾ ਬਾਕੀ ਹਾਲੀ ਵੀ ਅੱਗੇ ਜਾ ਕਮਾ ਕੱਢਣ ਦਿਆ ਵਾ ਅਤੇ ਹੁਣ ਅੱਗੇ ਚੱਲਦੇ ਹਾਂ ਜਾ ਕਮਾ ਕਮਾ ਲਾਉਂਦੇ ਤੂੜੀ ਤਾਂ ਅੱਜ ਲੈ ਜਾਣੀ ਨਹੀਂ ਅੱਗੇ ਦੱਸਤਾ ਤੁਹਾਨੂੰ ਅਤੇ ਬਾਕੀ ਹੁਣ ਮਿਲਦੇ ਹਾਂ ਕਮਾ ਕਮੋ ਤੋਂ ਲਾ ਦੇ ਕੇ ਖੋਈ ਕੱਲ੍ਹ ਸਾਰੀ ਚੱਕ ਲਗਿਆ ਥੋੜ੍ਹੀ ਥੋੜ੍ਹੀ ਖੋਈ ਪਈ ਆ ਨਹੀਂ ਤਾਂ ਅੱਗੇ ਤਾਂ ਲਾਨਾਂ ਜੀਆਂ ਬਣੀਆਂ ਪਈਆਂ ਸੀਗੀਆਂ ਬਾਕੀ ਦੇਖਦੇ ਹਾਂ ਕੀ ਹਿਸਾਬ ਦਾ ਬਣਦਾ ਹਾਂ ਨਾਲ ਨਾਲ ਖੋਰੀ ਪਈ ਆ ਇਹ ਇੱਥੋਂ ਚੱਕਣੀ ਪੈਣੀ ਆ ਫਿਰ ਨਾ ਇਹਨੂੰ ਅੱਗ ਲੱਗਣੀ ਬਾਕੀ ਹੁਣ ਰੇਹੜੀ ਮੈਂ ਇੱਥੇ ਖਿਲਾ ਦਿੱਤੀ ਲਿਆ ਕੇ ਮੈਂ ਦੇਖਣਾ ਸੀ ਮੈਂ ਕਿੰਨਾ ਪਿਆ ਮੈਂ ਰੇਹੜੀ ਅੱਗੇ ਲੈ ਚੱਲਦਾ ਵਾਂ ਅਤੇ ਬਾਕੀ ਹੁਣ ਚੱਲਦੇ ਹਾਂ ਅੱਗੇ ਅਤੇ ਰੇਹੜੀ ਮੈਂ ਕਮਾਲ ਵਾਲੇ ਹੁਣ ਕਮਾਲ ਲਾਦੇ ਜਾ ਕੇ ਬਾਕੀ ਖੋਰੀ ਨੂੰ ਅੱਗ ਤਾਂ ਫਿਰ ਲਾਉਣੀ ਪੈਣੀ ਆ ਸ਼ਾਮੀ ਲੱਗਦਾ ਵੀ ਅੱਗ ਪਾਉਣਾ ਲਾਉਣੀ ਪਵੇ ਇੱਦਾਂ ਸਰ ਜਾਣਾ ਹੁਣ ਅੱਗ ਲਾਉਣੀ ਪੈਣੀ ਇਹਨੂੰ ਖੋਰੀ ਨੂੰ ਬਾਕੀ ਅਲੀ ਵੀ ਦਿਆ ਪੱਠੇ ਵੱਢਣ ਮੈਂ ਹੁਣ ਭਰੀਆਂ ਬਾਲਵਾਂ ਰੇਹੜੀ ਖਿਲਾਰਤੀ ਆ ਪਿੱਛੇ ਅਤੇ ਬਾਕੀ ਹੁਣ ਭਰੀਆਂ ਭਰੀਆਂ ਬਾਲਵਾਂ ਵਾਲੀ ਵੀ ਕਮਾਦ ਵੱਢਿਆ ਵਾ ਅਤੇ ਹੁਣ ਪੱਠੇ ਵੱਢ ਗਏ ਫਿਰ ਭਰੀਆਂ ਭਰੀਆਂ ਪਾ ਕੇ ਫਿਰ ਕਮਾਦ ਲੱਗਦੇ ਆ ਉਸ ਤੋਂ ਬਾਅਦ ਫਿਰ ਲੱਦਣਾ ਦੂਜਾ ਉਸ ਤੋਂ ਬਾਅਦ ਫਿਰ ਲੱਦੇ ਹਾਂ ਪੱਠੇ ਅਤੇ ਬਾਕੀ ਤੂੜੀ ਤਾਂ ਚਲੀ ਜਾਣੀ ਨੀਗੀ ਬਾਕੀ ਗਿੱਲਾ ਬਸ ਠੰਡ ਬੜੀ ਹੋ ਗਈ ਆ ਇੱਕੋ ਵਾਰੀ ਅੱਗੇ ਤਾਂ ਘੱਟ ਹੀ ਸੀਗੀ ਤਾਂ ਹੋਣੀ ਹੋਈ ਠੰਡ ਅਤੇ ਬਾਕੀ ਇੱਧਰ ਆਪਣਾ ਬਰਸਨ ਹੁਣ ਉਹ ਪਾਲੇ ਨੂੰ ਹੱਥ ਲਾਉਣਾ ਵਾ ਬਾਕੀ ਹੁਣ ਭਰੀਆਂ ਪਾਲਵਾਂ ਬਾਕੀ ਇੱਥੋਂ ਵੱਢਣ ਦੇ ਹੁਣ ਪੱਠੇ ਅਤੇ ਅੱਗੇ ਜਿਹੜੇ ਸੀਗੇ ਉਹ ਉੱਥੇ ਭਰੀਆਂ ਪਈਆਂ ਤਿੰਨ ਬਾਕੀ ਉਸ ਤੋਂ ਬਾਅਦ ਆਪਾਂ ਲਾਉਣਾ ਇਹਨੂੰ ਹੱਥ ਅਤੇ ਤਿੰਨ ਭਰੀਆਂ ਉੱਧਰੋਂ ਹੋ ਗਈਆਂ ਵਾ ਇੱਕ ਭਰੀ ਆਪਾਂ ਇੱਥੋਂ ਕਰਨੀ ਆ ਅਤੇ ਬਾਅਦ 'ਚ ਫਿਰ ਚੱਲਦੇ ਹਾਂ ਕਮਾਦ ਲਾਉਂਦੇ ਹਾਂ ਉਹ ਸਾਹਮਣਾ ਕਮਾਦ ਆਪਣਾ ਉਹ ਸਾਂਭਣ ਲਓ ਉਹਨੂੰ ਹੱਥ ਲਾਉਣਾ ਵਾ ਅਤੇ ਬਾਕੀ ਰੇਹੜੀ ਉਹ ਸਾਹਮਣੇ ਖੜੀ ਬੱਚਾ ਬੈਠਾ ਵਾ ਅਤੇ ਬਾਕੀ ਹੁਣ ਭਰੀ ਭਰੀ ਪਾਲਵਾਂ ਬਾਕੀ ਇੱਕ ਭਰੀ ਉੱਧਰੋਂ ਕਰਨੀ ਸੀ ਉਹ ਕਰ ਲਈ ਆ ਅਤੇ ਅਲੀ ਵੀ ਕਹਿੰਦਾ ਉੱਥੇ ਨਾਲ ਹੀ ਸੁੱਟ ਲੈਂਦੇ ਹਾਂ ਆਹ ਦਿਨ ਭਰੀਆਂ ਇਹ ਕਮਾਦ ਲੱਦ ਕੇ ਸੁੱਟਦੇ ਹਾਂ ਅਤੇ ਬਾਕੀ ਮੈਂ ਫੜਿਆ ਦਾਤਰ ਬਾਕੀ ਹੁਣ ਦੇਖਦੇ ਹਾਂ ਕਮਾਲ ਕਮੂਲ ਲੱਦ ਕੇ ਫਿਰ ਲਾਦੀਆਂ ਪੱਕੇ ਅਤੇ ਹੁਣ ਭਰੀ ਸੁੱਟ ਲਈ ਫਿਰ ਲਾਦੀ ਕਮਾਲ ਇੱਕ ਭਰੀ ਅਲੀ ਬਾਈ ਲੈ ਗਿਆ ਵਾ ਅਤੇ ਇੱਕ ਆਹ ਪਈ ਆ ਅਤੇ ਅਲੀ ਬਾਈ ਨੇ ਵੱਢਿਆ ਕਮਾਦ ਮੈਂ ਤਾਂ ਫਿਰ ਵਿਹਲਾ ਹੈਗਾ ਤੁਹਾਨੂੰ ਪਤਾ ਵਾ ਅਤੇ ਬਾਕੀ ਅਲੀ ਬਾਈ ਭਰੀ ਸੁੱਟ ਕੇ ਆਉਂਦਾ ਫਿਰ ਆਹ 'ਚ ਕਰਦਾ ਵਾ ਅਤੇ ਪੱਠੇ ਪੁੱਠੇ ਫਿਰ ਲਾਦੇ ਬਾਅਦ 'ਚੋਂ ਕਿਹੜਾ ਕਮਾਲ ਲੱਦ ਲਈ ਅਤੇ ਮੱਝਾਂ ਦਾ ਕੰਮ ਵੀ ਨਾ ਸਾਲੇ ਖਰਾਬ ਹੀ ਆ 24 ਘੰਟੇ ਲਿਬੜਿਆ ਰਹਿੰਦਾ ਬੰਦਾ ਨਾ ਇੱਕ ਚੰਗੇ ਕੱਪੜੇ ਪਾ ਸਕਦਾ ਵਾ ਅਤੇ ਬਾਕੀ ਹੁਣ ਦੇਖ ਲੈਂਗੇ ਬੰਦਾ ਬਾਕੀ ਮਹਿੰਗੇ ਮੋਬਾਈਲ ਦਾ ਇੱਕ ਫਾਇਦਾ ਤਾਂ ਹੋ ਜਾਂਦਾ ਵਾ ਵੀ ਬਾਅਦ 'ਚ ਕੰਪਿਊਟਰ ਉੱਤੇ ਵਲੋਗ ਐਡੀਟਿੰਗ ਨਹੀਂ ਕਰਨਾ ਪੈਂਦਾ ਬੰਦਾ ਮੋਬਾਈਲ 'ਤੇ ਕਰਕੇ ਨਾ ਫਿਰ ਅਪਲੋਡ ਕਰ ਦਿੰਦਾ ਵਾ ਨਹੀਂ ਤਾਂ ਅੱਗੇ ਤਾਂ ਉਹ ਪਹਿਲਾਂ ਮੋਬਾਈਲ ਦੇ ਵਿੱਚ ਬਣਾਉਂਦਾ ਹੁੰਦਾ ਸੀ ਉਸ ਤੋਂ ਬਾਅਦ ਫਿਰ ਮੈਂ ਕੰਪਿਊਟਰ 'ਚ ਕਰਨਾ ਫਿਰ ਉਸ ਤੋਂ ਬਾਅਦ ਮੈਂ ਉਹਨੂੰ ਐਡੀਟਿੰਗ ਕਰਨਾ ਫਿਰ ਚਾੜਨਾ ਹੁਣ ਤਾਂ ਮੋਬਾਈਲ ਦੇ ਵਿੱਚ ਹੀ ਐਡੀਟਿੰਗ ਕਰਕੇ ਅਤੇ ਵਲੋਗ ਥਾਂ ਪਹੁੰਚਾ ਦੇ ਤਾਂ ਸੌਖਾ ਕੰਮ ਬਾਕੀ ਟਿਕਟੋਕ ਵੀ ਇਹਦੇ ਉੱਤੇ ਹੀ ਬਣਾਈ ਦੀ ਆ ਅਤੇ ਬਾਕੀ ਹੁਣ ਦੇਖਦੇ ਹਾਂ ਕੀ ਬਣਦਾ ਵਾ ਅਤੇ ਬਾਕੀ ਮੱਝਾਂ ਵਾਲਾ ਕੰਮ ਤਾਂ ਨਾ ਬਹੁਤ ਖਰਾਬ ਆ 24 ਘੰਟੇ ਲਿਬੜੇ ਰਹਿੰਦਾ ਬੰਦਾ ਅਤੇ ਜੇ ਸਵੇਰ ਨੂੰ ਸਾਜਰੇ ਉੱਠਣਾ ਪੈਂਦਾ ਐਨ ਉਸ ਵਕਤ ਨਹੀਂ ਤਾਂ ਬੰਦਾ ਨਮਾਜ਼ ਪੜ੍ਹ ਕੇ ਸੌਂ ਜਾਂਦਾ ਹਵੇਲੀ ਜਾਣਾ ਪੈਂਦਾ ਜਾ ਕੇ ਪੱਠੇ ਪੁੱਠੇ ਪਹਿਲਾਂ ਹੀ ਸ਼ਾਮ ਨੂੰ ਪਾਈ ਦੇ ਹੁੰਦੇ ਹਨ ਅਤੇ ਗਰਮੀਆਂ ਨੂੰ ਫਿਰ ਪਾਉਣੇ ਪੈਂਦੇ ਸਵੇਰ ਨੂੰ ਕਿਉਂਕਿ ਉਦੋਂ ਮੱਝਾਂ ਬਾਹਰ ਹੁੰਦੀਆਂ ਸਰਦੀਆਂ ਨੂੰ ਤਾਂ ਸ਼ਾਮ ਨੂੰ ਹੀ ਪਾ ਕੇ ਨਾ ਵਿਹਲਾ ਹੋ ਜਾਂਦਾ ਬੰਦਾ ਅਤੇ ਸਾਰੀ ਦਿਹਾੜੀ ਬੜਿਆ ਰਹਿੰਦਾ ਇੱਕ ਹਿਸਾਬ ਨਾਲ ਜ਼ਿਮੀਦਾਰੀ 'ਤੇ ਬੰਦਾ ਫਿਰ ਵੀ ਘੱਟ ਹੀ ਮਾਰ ਖਾਂਦਾ ਵਾ ਆਹ ਜਿਹੜਾ ਹੈਗਾ ਮੱਝਾਂ ਦਾ ਕੰਮ ਇਹ ਬੜਾ ਵਾ ਜ਼ਿਮੀਦਾਰੀ ਦੇ ਵਿੱਚ ਤਾਂ ਇਹ ਹਫ਼ਤੇ ਬਾਅਦ ਪਾਣੀ ਦੀ ਵਾਰੀ ਆ ਗਈ ਅਤੇ ਨਹੀਂ ਤਾਂ ਫਿਰ ਖਾਲਾ ਖੁਲਾ ਕੱਢਣਾ ਹੁੰਦਾ ਵਾ ਉਹ ਬੰਦਾ ਪੈਸੇ ਦੇ ਕਢਾ ਦਿੰਦਾ ਕਿਸੇ ਨੂੰ ਅਤੇ ਆਹ ਜਿਹੜਾ ਹੈਗਾ ਨਾ ਦੂਸਰਾ ਮੱਝਾਂ ਦਾ ਕੰਮ ਇਹ ਬੜਾ ਖਰਾਬ ਜਾਂ ਨੌਕਰ ਹੋਣਾ ਚਾਹੀਦਾ ਬੰਦੇ ਕੋਲ ਅਤੇ ਨੌਕਰ ਅੱਬੂ ਰੱਖਣ ਨਹੀਂ ਦਿੰਦੇ ਉਹ ਕਹਿੰਦੇ ਨੌਕਰ ਨੇ ਤੁਸੀਂ ਕੀ ਵਿਹਲੇ ਰਹਿਣਾ ਆਬੂ ਮੰਨਦੇ ਨਹੀਂ ਰੱਖਣ ਅਤੇ ਬਾਕੀ ਹੁਣ ਦੇਖਦੇ ਕੀ ਬਣਦਾ ਭਰੀ ਜਗਾਤੀ ਆ ਅਤੇ ਹੁਣ ਚੱਲਦੇ ਹਾਂ ਆਪਾਂ ਰੇਹੜੀ ਕੋਲ ਬਾਕੀ ਆਹ ਹੈਗਾ ਆਪਾਂ ਮਨੋਦ ਲਾਇਆ ਸੀਗਾ ਅਤੇ ਛਾਂਗੇ ਛੂੰਗੇ ਹੈ ਨਹੀਂ ਆ ਵੀ ਇੱਦਾਂ ਹੀ ਬਾਕੀ ਹੋ ਸਾਂਭਲਾ ਬਰਸਨ ਆ ਤੂੰ ਧੋਲ ਲੈ
ਮੈਂ ਹੁਣ ਫੱਟਾ ਚੱਕਣਾ ਵਾ ਅਤੇ ਫਿਰ ਚੱਲਦੇ ਹਾਂ। ਬਿੱਲ ਵੀ ਤਾਂ ਹਜੇ ਭਰੀ ਲੈ ਕੇ ਆਉਂਦੇ ਆ, ਮੈਂ ਤਾਂ ਇੱਧਰ ਦੀ ਆ ਗਿਆ ਵਿੱਚੋਂ ਦੀ, ਅਤੇ ਇੱਧਰ ਕੀ ਵਾਲੀ ਹੋਈ ਉਹ ਆਉਂਦੇ ਆ ਭਰੀ ਸੁੱਟ ਲਵੇ, ਫਿਰ ਲੱਗਦੇ ਹਾਂ ਪੱਠੇ, ਫਿਰ ਚੱਲਦੇ ਹਾਂ ਘਰ ਨੂੰ ਜਾ ਕੇ ਪੱਠੇ ਪੱਠੇ ਕੁਤਰਦੇ ਹਾਂ, ਅਤੇ ਆਹ ਭਰੀ ਡਿੱਗ ਪਈ, ਭਰੀ ਵੀ ਪਾਉਂਦਾ ਵਾ। ਬਾਕੀ ਆਹ ਆਪਣੀ ਕਣਕ ਆ ਵੀ ਆ, ਇੱਧਰ ਵੀ ਕਣਕ ਹੀ ਆ, ਇਹ ਤੋਂ ਪਰਾਂ ਵੀ ਆਪਣੀ ਕਣਕ, ਅਤੇ ਉਹ ਜਿਹੜਾ ਸੜਕ ਵਾਲਾ ਸੀਗਾ ਉਹਦੇ ਵਿੱਚ ਬੀਜਿਆ ਦੂਜਾ ਕੀ ਕਹਿੰਦੇ ਉਹਨੂੰ ਸਰ੍ਹਾਂ ਬੀਜੀ ਆ, ਉਹ ਵੀ ਪੱਕਣ ਵਾਲੀ ਆ। ਬਾਕੀ ਆਹ ਕੇਲਾ, ਕੇਲੇ ਹੋਏ ਆ, ਸੁੱਕ ਗਏ ਆ, ਅਤੇ ਇੱਕ ਭਰੀ ਹੈ ਗਈ ਆਹ ਜਿਹੜੀ, ਅਤੇ ਇਹ ਸੁੱਟ ਕੇ ਫਿਰ ਆਪਾਂ ਵਿਹਲੇ, ਫਿਰ ਚੱਲਦੇ ਹਾਂ ਘਰ ਨੂੰ ਜਾ ਪੱਠੇ ਪੁੱਠੇ ਕੁਤਰ ਕੇ, ਅਤੇ ਫਿਰ ਨਹਾਈਆਂ ਧੋਈਆਂ ਕਰਦੇ ਹਾਂ। ਅਤੇ ਕੱਲ੍ਹ ਭਾਈ ਸ਼ਾਮੀ ਨਹਾ ਜੀ ਲਿਆ, ਮੈਂ ਪਹਿਲਾਂ ਵਾਲ ਜੇ ਕਢਾਏ ਆ ਥੱਲੋਂ ਥੱਲੋਂ ਨਾ, ਮੈਂ ਘਰ ਨੂੰ ਗਿਆ ਅਤੇ ਭਾਈ ਮੈਨੂੰ ਨਾ ਘਰੋਂ ਘਰ ਵਾਲੇ ਬੋਲਣ ਲੱਗ ਪਏ, ਕਹਿੰਦੇ ਤੂੰ ਪੈਸੇ ਦੇ ਕੇ ਆ ਗਿਆ, ਅਤੇ ਉੱਤੋਂ ਦੇ ਵਾਲ ਲਵਾਏ ਨਹੀਂ ਗਏ, ਮੈਂ ਫਿਰ ਲਵਾ ਲੈਣਾ, ਕਹਿੰਦੇ ਹੁਣ ਰਹਿੰਦੇ ਹੁਣ ਜਾ ਕੇ ਕਰਨਾ ਉੱਥੇ, ਅਤੇ ਕਹਿੰਦੇ ਦਾੜੀ ਵੀ ਲਵਾ ਦੇ, ਅਤੇ ਦਾੜੀ ਆਈ ਹੈ ਨਹੀਂ, ਦਾੜੀ ਪਹਿਲੀ ਰੱਖ ਲਈ ਹੈ ਤੂੰ, ਮੈਂ ਕਿਹਾ ਮੈਨੂੰ ਮਾੜੀ ਮੋੜੀ ਦਾੜੀ ਰੱਖ ਲੈਣ ਦਿਉ, ਅਤੇ ਵਾਲ ਮੇਰੇ ਹਜੇ ਵਾਹ ਵੀ ਵੱਡੇ, ਮੈਂ ਵੀ ਦੇਖ ਲਿਆ ਵਾ, ਜਾ ਕੇ ਨਹਾਉਂਦਾ ਵਾਂ। ਕੱਲ੍ਹ ਸ਼ਾਮੀ ਮੈਂ ਨਹਾ ਲਿਆ ਭਾਈ, ਮੇਰੇ ਦੰਦ ਵੱਜਣ, ਜੇ ਮੱਝਾਂ ਬਣਾਉਣ ਗਿਆ, ਬੜੀ ਮੁਸ਼ਕਿਲ ਗਿਆ ਥੱਲਾਂ, ਤਾਂ ਮੈਂ ਪਾਇਆ ਵੀ ਕੁਛ ਨਹੀਂ, ਇੱਦੀ ਮੈਂ ਨਾ ਸ਼ੈਲ ਦੀ ਗਲੀ ਬਾਗ ਚਲ ਗਿਆ, ਅਤੇ ਜੋ ਬਾਹਰ ਨਿਕਲਣਾ ਠੰਡੀ ਹਵਾ ਚੱਲੇ, ਅਤੇ ਠੰਡ ਬੜੀ ਲੱਗਣ ਲਈ ਸੀ, ਅਤੇ ਬਾਅਦ 'ਚ ਫਿਰ ਮੈਂ ਆ ਕੇ ਆਉਂਦੀ ਪਈ ਰਜਾਈ 'ਚ ਪੈ ਗਿਆ, ਮੋਬਾਇਲ ਦੇਖਣ ਲੱਗ ਗਿਆ, ਵੱਡੇ ਵੱਡੇ ਲੱਗ ਰਹੇ ਆ, ਅਤੇ ਹੁਣ ਚੱਲਦੇ ਹਾਂ ਅਸੀਂ ਪਿੰਡ, ਅਤੇ ਜਾ ਕੇ ਵੱਡੇ ਵੱਡੇ ਲਿਆਉਂਦੇ ਆ, ਅਤੇ ਬਾਕੀ ਹੁਣ ਮਿਲਦੇ ਹਾਂ ਪੱਠੇ ਪੁੱਠੇ ਲਾ ਕੇ, ਕਿਸੇ ਵੀ ਪੁੱਠੇ ਲਾਉਂਦੇ ਆ ਵਾ, ਅਤੇ ਹੁਣ ਮਿਲਦੇ ਹਾਂ ਪੱਠੇ ਪੁੱਠੇ ਕੁਤਰ ਕੇ।